ਪੰਜਾਬ 'ਚ ਪ੍ਰਸ਼ਾਸਨ ਦੀ ਲਾਪਰਵਾਹੀਆਂ ਕਾਰਨ ਆਮ ਲੋਕਾਂ ਨੂੰ ਆਏ ਦਿਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਨਾਲ ਜੁੜਿਆ ਮਾਮਲਾ ਰੂਪਨਗਰ ਤੋਂ ਸਾਹਮਣੇ ਆਇਆ, ਜਿੱਥੋਂ ਦੇ ਪਿੰਡ ਦਬਕੇੜਾ 'ਚ ਰੇਲਵੇ ਲਾਈਨ ਹੇਠ ਬਣੇ ਅੰਡਰ ਬ੍ਰਿਜ 'ਚ 8 ਮਹੀਨਿਆਂ ਤੋਂ ਪਾਣੀ ਭਰਿਆ ਹੋਇਆ। ਇਸ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕਾਂ ਨੂੰ ਨੰਗਲ ਸ਼ਹਿਰ ਤੱਕ ਪਹੁੰਚਣ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿੰਡ ਵਾਸੀ ਰੇਲਵੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਇਸ ਪਾਣੀ ਦੀ ਨਿਕਾਸੀ ਦਾ ਜਲਦ ਤੋਂ ਜਲਦ ਕੋਈ ਪ੍ਰਬੰਧ ਕੀਤਾ ਜਾਵੇ। ਇਹ ਰਸਤਾ ਤਕਰੀਬਨ ਫਰਵਰੀ ਤੋਂ ਬਿਲਕੁਲ ਹੀ ਬੰਦ ਕੀਤਾ ਗਿਆ ਹੈ ਤੇ ਅਗਰ ਅਸੀਂ ਮੰਨ ਲਓ ਨੰਗਲ ਨੂੰ ਜਾਣਾ ਤੇ 4-5 ਕਿਲੋਮੀਟਰ ਸਾਨੂੰ ਦਰੋਲੀ ਵੱਲ ਦੀ ਹੋ ਕੇ ਜਾਣਾ ਪੈਂਦਾ ਜੀ। ਜਿਹੜਾ ਅਜੋਲੀ ਦਾ ਵੀ ਹੈ ਰਸਤਾ ਉਹ ਬਿਲਕੁਲ ਕੱਚਾ ਹੈ ਔਰ ਉਧਰ ਦੀ ਬੱਸਾਂ ਆਪਣੇ ਬੱਚਿਆਂ ਦੀਆਂ ਸਕੂਲ ਦੀਆਂ ਬੱਸਾਂ ਆਉਂਦੀਆਂ ਉਹਦੇ ਕਰਕੇ ਉਹ ਵੀ ਬਿਲਕੁਲ ਹੀ ਖਸਤਾ ਹਾਲਤ ਹੈ ਉਹਦੀ ਤੇ ਸਾਡੀ ਇਹ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਰਸਤੇ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ। ਇਹ ਸਾਡੇ ਇੱਥੇ ਨਹੀਂ ਚੱਲਣਾ ਜੀ, ਸਾਡਾ ਜਿਹੜਾ ਪਾਣੀ ਆਉਂਦਾ ਲੈਵਲ ਬਹੁਤ ਉੱਚਾ ਜੀ। ਇਹ 2-3 ਫਾਟਕ ਹੈ ਜੀ, ਨਾਲ ਆਪਣਾ ਜੰਦਵੜੀ ਹੈ ਜੀ, ਇਹ ਸਾਡਾ ਫਾਟਕ ਹੈ। ਇਹ 2-3 ਫਾਟਕ ਕਾਮਯਾਬ ਨਹੀਂ ਹੈ ਜੀ। ਇਸ ਏਰੀਏ ਦੇ ਵਿੱਚ ਅੱਧਾ ਦਰਜਨ ਦੇ ਕਰੀਬ ਅੰਡਰ ਬ੍ਰਿਜ ਬਣਾਏ ਗਏ, ਕਿਆ ਕੋਈ ਅੰਡਰ ਬ੍ਰਿਜ ਸਕਸੈਸ ਹੋਏਗਾ? ਇਸ ਤਰ੍ਹਾਂ ਦੀ ਪਰੇਸ਼ਾਨੀ ਹੈ ਸਾਰਿਆਂ ਦੀ? ਨਹੀਂ, ਸਿਰਫ ਇੱਕ ਪੱਟੀ ਦਾ ਹੈ ਜੀ ਜਿਹੜਾ ਯਾਨੀ ਠੀਕ ਚੱਲਿਆ ਜੀ, ਬਾਕੀ ਤਾਂ ਉਹਦਾ ਵੀ ਪਾਣੀ ਥੋੜਾ ਹੋਰ ਬਾਹਰ ਨਿਕਲ ਰਿਹਾ ਜੀ, ਬਾਕੀ ਤਾਂ ਸਾਰੇ ਬੰਦੇ ਆ ਜੀ। ਸਾਡੀ ਮੰਗ ਇਹ ਹੈ ਜੀ, ਠੇਕੇਦਾਰ ਨੂੰ ਕਹਿ ਕੇ ਜਿਹਨਾਂ ਇਹ ਟੈਂਡਰ ਲਿਆ ਜੀ ਉਹਨੂੰ ਕਹਿ ਕੇ ਇਹਦੀ ਲੀਕੇਜ ਬੰਦ ਕੀਤੀ ਜਾਵੇ ਤੇ ਇਹਨੂੰ ਚਲਾਇਆ ਜਾਵੇ। ਜਿਹੜਾ ਬਣ ਗਿਆ ਹੁਣ ਤਾਂ ਉਹ ਤਾਂ ਹੋਣਾ ਨੀ ਹੈ ਜੀ, ਤੇ ਇਹਨੂੰ ਚਾਲੂ ਕੀਤਾ ਜਾਵੇ। ਅਸੀਂ ਧਰਨਾ ਦੇਵਾਂਗੇ ਜੀ, ਡੀਸੀ ਕੋਲ ਜਾਊਂਗੇ ਜੀ, ਜਿੱਥੋਂ ਤੱਕ ਸਾਡੀ ਹੋ ਸਕੇ ਜੀ ਉੱਪਰ ਤੱਕ ਜਾਵਾਂਗੇ ਜੀ। ਇਹ 8 ਮਹੀਨੇ ਤੋਂ ਰਸਤਾ ਬੰਦ ਹੈ ਜੀ ਤੇ ਜਿਹੜੇ ਸਕੂਲ ਦੇ ਬੱਚੇ ਹੈ ਉਹ ਜਾਣ ਆਣ ਤੇ ਤੰਗ ਹੈ ਜੀ, ਬਾਕੀ ਜਿਹੜੇ ਨਾਲ ਦੇ ਰਸਤਾ ਟੱਪਣ ਨੂੰ ਸਾਨੂੰ ਜਗ੍ਹਾ ਕੋਈ ਨਹੀਂ ਹੈ। ਪਾਣੀ ਇੱਥੇ 10 ਫੁੱਟ ਖੜਾ, ਉਹ ਆਰ ਪਾਰ ਦੀ ਆਣ ਜਾਣ ਦੀ ਬੜੀ ਔਖੀ ਹੈ ਸਮੱਸਿਆ, ਹਾਈਵੇ ਨੂੰ ਮਿਲਣਾ ਸਾਨੂੰ ਬਹੁਤ ਮੁਸ਼ਕਲ ਹੈ ਜੀ, ਬਹੁਤ ਮੁਸ਼ਕਲ ਹੈ ਜੀ। ਤੇ ਸਾਡੀ ਸਮੱਸਿਆ ਤਾਂ ਇਹੀ ਹੈ, ਇਹਦਾ ਕੁਛ ਨਾ ਕੁਛ ਹੱਲ ਕੀਤਾ ਜਾਵੇ ਤਾਂ ਜਿਹੜਾ ਪਿੰਡ ਨੂੰ ਰਸਤਾ ਚਾਲੂ ਹੋ ਜਾਵੇ।